اللهم صل على محمد وعلى محمد. نعرہ تکبیر، نعرہ تکبیر، اللہ اکبر، نعرہ رسالت یا رسول اللہ، نعرہ رسالت یا رسول اللہ، نعرہ حیدری. بہت مہربانی، حیدری بولو ہی کو دفعہ، نعرہ حیدری. بہت مہربانی. حسینیت حسینیت زندہ باد، یزیدیت مردہ باد، آل محمد دے سارے قاتلان دے اتے لعنت، بے شمار شیمر کمینے تے لعنت، حرملے تے لعنت، کنفس تے لعنت، ابن ملجم تے لعنت، بے شمار جرا نہ کرے اس تے بھی لعنت، بے شمار ٹور آئے دی قبولیت، بیماراں دی شفا یابی دی خاطر با آواز بلند صلوات. اللہم صل علی محمد وآل محمد. میں ذاکر ناہی دبا جگ، ضلع لیا، تحصیل کروڑ لالی سن. ایک کروڑ لالی سن دربار ہے، جس دریا دے وچ کھلو کے نا کروڑ بار سورہ مزمل پڑھی. کروڑ لالی سن، تحصیل کروڑ، ضلع لیا، حاضر خدمت ہوں، دعا کردہ پیاں. اللہ اس سے سال تانو کربلا دا، شام دا، مولا رضا دا، بی بی مسوم کم دا، جنت البقیہ دا، اور بیت اللہ دا حاجی بنا. اللہ پورے پنڈال نو نمازی بنا، پورا مجمع نمازی ہوئے، دیاں تیریاں نمازی ہوئے. اللہ کرے پورے شیعہ نو، سارے عزاداراں نو، بھائیاں نو اللہ دے پاک قرآن لا رائب کتاب قرآن مجید دی تلاوت دا شرف حاصل. آل محمد اللہ تواری اولاد نیک کرے. میں ذاکر ناہی دبا جگ، ترے دسنے عمل وظائف وظیفہ، اون دے بعد نام سٹاپ قصیدے شروع. اوکے، حاضر ہو؟ جیرا بندہ دے میرا سویر دا ہے تے شام دا کوئی نہیں، میں بڑا غریب ہو گیا، میں بڑا غریب ہو گیا، میں بڑا غریب ہو گیا. بندے غریب بھی ہوندے، غریب ہوندے، تے میرے کنو سویر دے تے شام دا کونی. سورہ آل عمران زعفران دے نال لکھوا کے وہ بندہ اپنے گھر دے وچ رکھے، چاہ معصوم دا فرمان ہے، دنیا تے قحط پیدا ہو سکتا ہے، بندہ غریب نہیں ہو سکتا. نہیں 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 نہیں، تسی مہربانی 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 مہربانی، ایڈا سونا تسا نعرہ لگوائے، بہت مہربانی، ہک مہربانی چ کرو نعرہ حیدری. عمل یاد رہا سی، سورہ آل عمران. اوکے، غربت ختم. جیرا بندہ آدھا ہے 15 سال ہو گئے تے میری اولاد کوئی نہیں، میرا پتر کوئی نہیں. اور فرما سنو، سورہ آل عمران اپنے گھر دے وچ 41 دن پڑھ کے سین فضا دے چٹے والا دا واسطہ دے کے پتر مانگتا سہی. لالا میں بسم اللہ کرا، تینو پتر منگ دے ڈھل لگنی ہے، سینو عطا کریں دے، چند تو سونا پتر لا دے گا. کہن دا صدقہ، سورہ آل عمران دا صدقہ جھولیا، پتر نو 40 دن محمد سجنا ہے، 40 دن محمد سجنا ہے، اے بھی عمل ہے، 40 دن محمد سجنا ہے، مکمل نام محمد اصغر رضا رکھنا ہے. اے دو عمل یاد راسن، یاد راسن. تے جیرے میرے بھائی بیٹھے نے جنہاں دے پیو ماں زندہ نے، اپنے زندہ پیو ماں دی خدمت کرن، پیر چومن، پھر باہر جاویں،
ਤੇ ਜਿਨ੍ਹਾਂ ਦੇ ਟੁਰ ਗਏ ਨੇ ਉਹਨਾਂ ਦੀ ਖਾਤਰ ਆਖਰੀ ਅਮਲ ਉਹਨਾਂ ਦੇ ਬਾਅਦ ਕਸੀਦਾ ਸ਼ੁਰੂ। ਆਪਣੇ ਪਿਓ ਮਾਂ ਦੀ ਕਬਰ ਤੇ ਜਾ ਕੇ ਸੂਰਾ ਮੁਲਕ ਪੜ੍ਹ ਤੇ ਮੰਗ। ਪਿਓ ਮਾਂ ਨੂੰ ਪਤਾ ਲੱਗ ਜਾਂਦਾ ਸਾਡਾ ਕਿਹੜਾ ਪੁੱਤਰ ਆਇਆ ਖਲੋਤੇ। ਇਹ ਤਰ੍ਹਾਂ ਅਮਲ ਮੇਰੇ ਭੁਲਾਵਣੇ ਨਹੀਂ ਤੇ ਮੇਰੇ ਕੋਲ ਕਸੀਦਾ ਤਾਂ ਇਹ ਸ਼ਹਿਜ਼ਾਦੇ ਲਈ ਇਸ ਘਰ ਦਾ ਉਹ ਮੈਂ ਥੋੜ੍ਹਾ ਪਰੇਸ਼ਾਨ ਖਲੋਤਾ। ਉਹ ਪਿਓਰ ਸਰੈਕੀਏ ਹੋ ਸਕਦਾ ਤੁਹਾਨੂੰ ਸਮਝਣਾ ਵਾ, ਉਹ ਲੋਰੀ ਹੈ ਜਸ਼ਨ ਵਾਲੀ ਪੜ੍ਹਦੇ ਵਾਂ। ਉਹ ਯਾਰ ਉਹ ਕੀ ਸਰੈਕੀਏ ਯਾਰ ਪੜ੍ਹਦੇ ਵਾਂ। ਚਲੋ ਠੀਕ ਹੈ, ਮੈਂ ਸਾਹਿਬ ਵੀ ਤਾਂ ਸਰੈਕੀ 'ਚ ਪੜ੍ਹਦੇ ਹਾਂ, ਉਹ ਵੀ ਤਾਂ ਤੁਸੀਂ ਸੁਣ ਲੈਂਦੇ ਹੋ। ਆਓ ਸੁਣੋ, ਨਵਾਂ ਕਸੀਦਾ 0 ਮੀਟਰ ਕਸੀਦਾ ਸ਼ਹਿਜ਼ਾਦੇ ਅਲੀ ਅਸਗਰ ਦੀ ਲੋਰੀ। ਤੁਸਾਂ ਮੰਗਣਾ ਪੁੱਤਰ ਲੋਰੀ ਦਾ ਸਦਕਾ, ਲੋਰੀ ਹੈ ਜਸ਼ਨ ਵਾਲੀ, ਮਸਾਹਿਬੀ ਨਹੀਂ ਜਸ਼ਨ ਵਾਲੀ ਲੋਰੀ ਹੈ। ਚਲੋ ਸੁਣਾ ਦੇਵਾਂ। ਨੌ ਰਜਬ ਸ਼ਹਿਜ਼ਾਦੇ ਦੀ ਹੋਈ ਹੈ ਆਮਦ, ਮਾਵਾਂ ਨੂੰ ਹੁੰਦੀ ਔਲਾਦ ਪਿਆਰੀ। ਬੀਬੀ ਰਬਾਬ ਇੰਜ ਪੁੱਤਰ ਨੂੰ ਚਾਹਿਆ, ਬੀਬੀ ਗੱਲ ਇੱਕ ਵੱਡੀ ਕੀਤੀ ਹੈ ਅਤੇ ਦਾਦ ਮੇਰੀ ਬਣਦੀ ਹੈ, ਦਾਦ ਮੇਰੀ ਬਣਦੀ ਹੈ, ਉਂਝ ਨਾ ਦਿਓ ਤਾਂ ਤੁਹਾਡੀ ਮਰਜ਼ੀ ਇਹ ਬਣਦੀ ਹੈ। ਪੁੱਤਰ ਦੇ ਪਾਸੇ ਵੇਖ ਕੇ ਤਾਂ ਬੀਬੀ ਮੁਸਕਰਾ ਕੇ ਫਰਮਾਉਂਦੀ ਹੈ, ਵਾਹ ਇਹ ਤਾਂ ਅਲੀ ਹੈ ਯਾਰ, ਭਾਵੇਂ ਛੋਟਾ ਹੈ ਤਾਂ ਅਲੀ ਨਾ ਯਾਰ ਬੋਲ ਯਾਰ, ਹੱਥ ਉੱਚੇ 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 ਕੋਲ ਹੈ ਦਰੀ। ਚਲੋ ਬਾਈ ਮੇਰਾ ਦਿਲ ਕੋਈ ਨਹੀਂ ਲੋਰੀ ਪੜ੍ਹਨ 'ਤੇ, ਕੋਈ ਸਰੈਕੀ ਦੀ ਹੈ ਪਿਓਰ, ਅਤੇ ਮੈਂ ਕਿ ਮਤਾ ਨਾ ਚੱਲੇ ਲਾ ਲਿਓ ਨਹੀਂ, ਬੜਾ ਮਜਬੂਰ ਕੀਤਾ ਨਾ ਜੀ ਪੜੋ ਪੜੋ ਪੜੋ। ਹੁਣ ਤੁਸੀਂ ਵੀ ਮਿਹਰਬਾਨੀ ਕਰੋ, ਆਪਣਾ ਆਪਣਾ ਮੋਬਾਈਲ ਕੱਢੋ, ਰਿਕਾਰਡਿੰਗ ਕਰੋ, ਨਵਾਂ ਬਿਲਕੁਲ ਨਵਾਂ ਕਸੀਦਾ ਰਿਕਾਰਡਿੰਗ ਕਰੋ, ਆਡੀਓ ਕਰੋ, ਵੀਡੀਓ ਕਰੋ, ਤਾਂ ਮੈਂ ਲੋਰੀ ਸ਼ੁਰੂ ਕਰ ਦੇਵਾਂ। ਓ ਤੁਸੀਂ ਸਲਵਾਦ ਪੜੋ ਤਾਂ ਕਸੀਦਾ ਸ਼ੁਰੂ, ਲੋਰੀ ਸ਼ੁਰੂ। ਅਲਹੁਮਾ ਸਲੇ ਹਾਂ ਅਲੀ ਅਸਗਰ, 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 ਇੱਥੇ ਕਬਾ, ਇੱਥੇ ਕਬਾ, ਅਲੀ ਅਸਗਰ, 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 ਤੂੰ ਅਸਗਰ ਦਾਦੇ ਵਾਂਗੂ ਤੇਰਾ ਝੂਲਾ ਕਾਬੇ ਵਾਂਗੂ, ਅਲੀ ਅਸਗਰ, ਪਤਾ ਨਹੀਂ ਕਿਹੜਾ ਸੁਹਾਣਾ ਅਤੇ ਕਿਹੜਾ ਪਿਆਰਾ ਅਤੇ ਕਿਹੜਾ ਨਿਰਾਲਾ ਟਾਈਮ ਅਸੀਂ ਜਿਹੜਾ ਬੀਬੀ ਰੱਬਾ ਪੁੱਤਰ ਨੂੰ ਚਾਹ ਕੇ ਅਤੇ ਗੱਲ ਵੱਡੀ ਕੀਤੀ, ਅਸੀਂ ਗੱਲ ਵੱਡੀ ਕੀਤੀ, ਕਿਹੜੀ ਗੱਲ ਵੱਡੀ ਕੀਤੀ? ਪੁੱਤਰ ਦੇ ਪਾਸੇ ਵੇਖ ਕੇ ਬੀਬੀ ਰੱਬਾ ਨੇ ਫਰਮਾਇਆ, ਤੂੰ ਅਸਗਰ ਕਰਮਾ ਵਾਲਾ, ਤੇਰਾ ਚਾਚਾ ਅਲਮਾ ਵਾਲਾ, ਅਲੀ ਅਸਗਰ, ਅਲੀ ਅਸਗਰ, ਅੱਲਾ ਦੇ ਔਲਾਦਾਂ ਨੂੰ ਪੁੱਤਰ ਦੇਵੀ, ਅੱਲਾ ਜਿਹੜਾ ਬੋਲਦਾ ਪਾਏ ਕਰ ਬਲਾ ਦਾ ਜ਼ਵਾਰ ਬਣੇ, ਇੱਕੋ ਦਫਾ ਮਿਹਰਬਾਨੀ ਕਰੋ, ਹਾਏ ਦਰੀ ਅਲੀ ਅਸਗਰ, ਅਲੀ ਅਸਗਰ, ਅਲੀ ਅਸਗਰ, ਅਲੀ ਅਸਗਰ,
ਸ਼ੇਰ ਮੇਰੀ ਪਸੰਦ ਸੁਣੀ ਤੁਹਾਡਾ ਪੱਲਾ ਹੋਵੇ ਉਹ ਤੁਸੀਂ ਮੇਰਾ ਕਸੀਦਾ ਤੇ ਪਾਸ ਕਰ ਦਿੱਤਾ ਏ ਇਹ ਮਜਮਾ ਥੋੜਾ ਠੱਡਾ ਬੈਠਾ ਕੀ ਹਾਲ ਦੇ ਸਾਰੇ ਥੱਕੇ ਬੈਠੇ ਹੋ ਹੱਥ ਉੱਚੇ ਹਾਇਦਰੀ ਉਹ ਬੰਦਾ ਕਾਬੂ ਉਹ ਬਾਵੇ ਜਿਹੜਾ ਤੇ ਮੈਂ ਨਹੀਂ ਬੋਲਣਾ ਤੂੰ ਆਪਣੀ ਚੁੱਪ ਅਜ਼ਮਾ ਮੈਂ ਸ਼ਹਿਜ਼ਾਦਾ ਅਲੀ ਅਸਗਰ ਅਜ਼ਮਾਵਾਂ ਝਾਕਾ ਲਹਿ ਗਿਆ ਮੌਲਾ ਦੀ ਕਸਮ ਹੈ ਮੇਰਾ ਕਸੀਦਾ ਟੁਰ ਗਿਆ ਹਾਂ ਸ਼ੁਕਰੀਆ ਬਾਬਾ ਜ਼ਿੰਦਾਬਾਦ ਤੁਸੀਂ ਗੱਲ ਉਹ ਨਾਰਾ ਵੱਡਾ ਮਾਰੇ ਮੈਂ ਸ਼ੇਰ ਵੱਡਾ ਪੜਾਂ ਇੱਥੇ ਪੜਾਂ ਸੁਣੋ ਅਲੀ ਅਸਗਰ ਨੌਰ ਜਬ ਲੋ ਅਸਗਰ ਆ ਗਏ ਇਹੋ ਡਰ ਹੋਰ ਮਿਲ ਨੂੰ ਖਾ ਗਏ ਅਲੀ ਅਸਗਰ ਬਾਤ ਤੱਕ ਮਰ ਲੱਗੇ ਰਾਂਦੇ ਦੇ ਨੌ ਰਜਬ ਨੂੰ ਅਸਗਰ ਆ ਗਏ ਇਹੋ ਡਰ ਹੋਰ ਮਿਲ ਕੋ ਖਾ ਗਏ ਯਾਰ ਸੋਹਣਾ ਕਸੀਦਾ ਤੁਸੀਂ ਸੁਣਾਏ ਬੀਬੀ ਪਾਲ ਤੱਕ ਵਸਦਾ ਰੱਖੇ ਨਬੀਆਂ ਦਾ ਸੁਲਤਾਨ ਨਬੀ ਦਾ ਫਰਮਾਨ ਨਾ ਹੋਵੇ ਮੈਂ ਮੁਜਰਮ ਤੇਰੇ ਅਤੇ ਮੇਰੇ ਨਬੀ ਦਾ ਫਰਮਾਨ ਨਾ ਹੋਵੇ ਮੈਂ ਮੁਜਰਮ ਤੁਸਾਂ ਜਾਣ ਕੇ ਨਾ ਬੋਲੋ ਤੁਸਾਂ ਜਾਣੋ ਤਾਂ ਮਿੱਠਾ ਮਦਨੀ ਜਾਣੇ ਨਬੀਆਂ ਦਾ ਸੁਲਤਾਨ ਨਬੀ ਦਾ ਫਰਮਾਨ ਹੈ ਬਿਸਮਿਲ੍ਲਾਹ ਰਹਿਮਾਨ ਰਹੀਮ ਅਜ਼ਯਨ ਮਜਾਲ ਸਕੁਮ ਬਜ਼ਿਕਰ ਅਲੀ ਇਬਨ ਅਬੀ ਤਾਲਿਬ ਅਲੈਹਿਸ ਸਲਾਮ ਨਬੀ ਫਰਮਾ ਰਿਹਾ ਲਾਲਾ ਨਬੀ ਨੇ ਫਰਮਾਇਆ ਆਪਣੀਆਂ ਮਜਲਸਾਂ ਨੂੰ ਜ਼ੀਨਤ ਦਿਓ ਜ਼ੀਨਤ ਬਖਸ਼ੋ ਖੂਬਸੂਰਤ ਬਣਾਓ ਮੇਰੇ ਭਰਾ ਅਲੀ ਦੇ ਜ਼ਿਕਰ ਦੇ ਨਾਲ ਤੁਹਾਨੂੰ ਤਾਂ ਪਤਾ ਚੱਲ ਗਿਆ ਨਾ ਇਹ ਜਿਹੜੇ ਮੇਰੇ ਬੱਚੇ ਬੈਠੇ ਨਾ ਇਹਨਾਂ ਨੂੰ ਪਤਾ ਮੇਰਾ ਬੇਟਾ ਨਬੀ ਨੇ ਫਰਮਾਇਆ ਮੌਲਾ ਨੇ ਫਰਮਾਇਆ ਆਪਣੀਆਂ ਮਜਲਸਾਂ ਦੇ ਵਿੱਚ ਅਲੀ ਅਲੀ ਕਰੋ ਉਹ ਯਾਰ ਤੁਸੀਂ ਲੋਕ ਚੱਕਾਂ ਵਾਲੇ ਬੜੇ ਪੰਚਾਇਤੀ ਹੋ ਇੱਕ ਰੌਲਾ ਤਾਂ ਮੁਕਾਓ ਮੇਰੇ ਕਿਨੂੰ ਨਹੀਂ ਮੁੱਕਦਾ ਯਾਰ ਇਹ ਰੌਲਾ ਤਾਂ ਮੁਕਾਓ ਯਾਰ ਬੜੇ ਚਿਰ ਦਾ ਰੌਲਾ ਪਿਆ ਹੋਇਆ ਇਹ ਰੌਲਾ ਤੁਸੀਂ ਮੁਕਾਉਣਾ ਹੁਣ ਮੌਲਾ ਨੇ ਫਰਮਾਇਆ ਅਲੀ ਅਲੀ ਕਰੋ ਅਤੇ ਮੌਲੀ ਮੈਨੂੰ ਅਲੀ ਅਲੀ ਕਰਾਂ ਨਹੀਂ ਦਿੰਦਾ ਅਤੇ ਇੱਕ ਦਫ਼ਾ ਤੁਸੀਂ ਬੋਲ ਕੇ ਦੱਸੋ ਮੌਲਾ ਦੀ ਮੰਨਾਂ ਜਾਂ ਮੌਲੀ ਦੀ ਮੌਲੀ ਦੀ ਮੰਨਾਂ ਮੌਲਾ ਦੀ ਮੰਨਾਂ ਹਾਂ ਬਈ ਅੱਛਾ ਮੈਂ ਜੇ ਮੌਲਾ ਦੀ ਮੰਨਾਂ ਤੁਸੀਂ ਮੇਰੇ ਨਾਲ ਵਾਅਦਾ ਕਰੋ ਇੰਝ ਕਰ ਸੋ ਜਾਂ ਇੰਝ ਕਰ ਸੋ ਪੱਕੀ ਗੱਲ ਹੈ
ਅੱਛਾ ਚਲੋ ਠੀਕ ਹੈ, ਅੱਲਾ ਸੋਹਣਾ ਦੀ ਅਜ਼ਾਨ ਸੁਣ ਲਵੋ, ਉਹਦੇ ਬਾਅਦ ਮੈਂ ਮੌਲਾ ਦੀ ਮੰਨਾਂ। ਪਹਿਲੇ ਅੱਲਾ ਦੀ ਮੰਨੀਏ ਫਿਰ ਮੌਲਾ ਦੀ ਮੰਨੀ। اللهم اجعل قلبي بار وام لسار وام رزق دار وام دار ابرار وجعل لنا قبر نبيك محمد صلى الله عليه وسلم مستقرا وقرارا برحمتك يا ارحم الراحمين صلوات اللهم صل على محمد وعلى محمد پانی علی سرکار ہن مولا دی مننی ہے مجمع پورا دے مولا دی منو تے مننی وی مولا دی چاہی دی ہے کہ خیال ہے ਸ਼ੁਕਰੀਆ ਜ਼ਿੰਦਾਬਾਦ ਬਾਬਾ ਜ਼ਿੰਦਾਬਾਦ ਸੋਹਣਾ ਨਾਰਾ ਇਹ ਨਾਰਾ ਸਬੂਤ ਹੈ ਕਿ ਮੌਲਾ ਦੀ ਮੰਨਣੀ ਚਾਹੀਦੀ ਹੈ ਆਓ ਮੈਂ ਮੌਲਾ ਦੀ ਮੰਨਦਾ ਪਿਆ ਹਾਓ ਕਿਸੇ ਦੀ ਗੱਲ ਨਾ ਕਰ ਮੁੱਲਾ ਅਲੀ ਸਰਦਾਰ ਦੀ ਗੱਲ ਕਰ ਕਿਸੇ ਦੀ ਗੱਲ ਨਾ ਕਰ ਮੁੱਲਾ ਲਾਲਾ ਵੱਡਾ ਨਾਰਾ ਮਾਰੋ ਚ ਸਵਾਵੇ ਹੈ ਦਰੀ ਸਰਦਾਰ ਦੀ ਗੱਲ ਕਰ ਕਰਾਰ ਦੀ ਗੱਲ ਕਰ ਸਰਦਾਰ ਦੀ ਗੱਲ ਕਰ ਕਰਾਰ ਦੀ ਗੱਲ ਕਰ ਅੱਗੋ ਆਦੇ ਦੀਵਾਰ ਦੀ ਗੱਲ ਕਰ ਹਾਂ ਦੀਵਾਰ ਦੀ ਕਿਵੇਂ ਗੱਲ ਕਰੇ ਲਫ਼ਜ਼ ਦੀਵਾਰ ਤੇ ਤਵਜੋ ਕਰੋ ਸ਼ੇਰਪੁਰ ਦਾ ਪੇ ਸੁਣਾ ਬਾਈ ਤੂੰ ਛੱਡ ਮਿਹਰਬਾਨੀ ਮਿਹਰਬਾਨੀ ਸ਼ੁਕਰੀਆ ਮੇਰਾ ਬਾਬਾ ਮੈਂ ਤੇ ਵੇਦਾ ਖਲੋਤਾ ਜੀ ਜ਼ਿੰਦਗੀ ਹੋ ਜੀ ਅਲੀ ਨਾਲ ਮੁਕਾਬਲੇ ਕਰਦਾ ਹੈ ਕਦੀ ਸੇਜ ਰਸੂਲ ਤੇ ਸਮ ਕੇ ਦੱਸ ਕਦੀ ਜੰਗ ਦੇ ਕਿਸੇ ਮੈਦਾਨ ਅੰਦਰ ਕੀਤਾ ਹੋਇਆ ਕੋਈ ਇਹ ਜਿਹਾ ਕੰਮ ਤਾਂ ਦੱਸ ਅਲੀ ਵਾਂਗ ਪਹਾੜ ਮੁਸੀਬਤਾਂ ਦੇ ਤੂੰ ਵੀ ਸੀਨੇ ਆਪਣੇ ਤੇ ਥੰਮ ਕੇ ਦੱਸ ਮੇਰਾ ਮੌਲਾ ਤੇ ਕਾਬੇ ਵਿੱਚ ਤੂੰ ਕੱਚੀ ਮਸਜਿਦ ਚ ਜੰਮ ਕੇ ਦਹਾਏ ਹੈਦਰੀ ਆਵੇ ਹੈਦਰੀ ਹੈਦਰੀ
ਸਰਦਾਰ ਦੀ ਗੱਲ ਕਰ, ਕਰਾਰ ਦੀ ਗੱਲ ਕਰ, ਦੀਵਾਰ ਦੀ ਗੱਲ ਕਰ, ਅਗੂਆਂ ਦੇ ਵਾਰ ਦੀ ਗੱਲ ਕਰ, ਵਾਰ ਉਸ ਵੱਡਾ ਵਾਰ ਕੀਤਾ, ਵਾਰ ਦੀ ਗੱਲ ਕਰ, ਸ਼ੇਰ ਪ੍ਰਤਾਪੀਆ ਸੁਣਾ ਬਾਈ ਤੂੰ ਛੱਡ ਦੇ ਮਿਹਰਬਾਨੀ, ਸ਼ੁਕਰੀਆ। ਸਰਦਾਰ ਦੀ ਗੱਲ ਕਰ, ਕਰਾਰ ਦੀ ਗੱਲ ਕਰ, ਲਾਲਾ ਵੱਡਾ ਵਾਰ ਦੀ ਗੱਲ ਕਰ, ਉਹ ਗੁਆ ਦੇ ਤਲਵਾਰ ਦੀ ਗੱਲ ਕਰ। ਹੁਣ ਤਲਵਾਰ ਤੋਂ ਸ਼ੀਆ ਕੌਮ ਨਾ ਬੋਲੇ ਤਾਂ ਕੌਣ ਬੋਲੇ? ਤਲਵਾਰ ਉਹ ਜਿਹੜੀ ਉਤਰੀ, ਜਿਹੜੀ ਨਾਜ਼ਲ ਹੋਈ, ਸ਼ੇਰ ਤੇਰੇ ਮੱਥੇ ਤੇ ਲਿਖਣ ਦੇ ਰਾਹ ਦੇ ਸੁਣਾ ਬਾਈ ਅਲਹਮਦੁਲਿਲਾਹ ਰੱਬਿਲ ਆਲਮੀਨ, ਸ਼ੁਕਰੀਆ। ਆਖਰੀ ਸ਼ੇਰ, ਆਖਰੀ ਸ਼ੇਰ, ਆਖਰੀ ਕਸੀਦਾ ਨਹੀਂ, ਆਖਰੀ ਸ਼ੇਰ ਹੈ, ਲਾਲਾ ਸ਼ੇਰ ਨਹੀਂ, ਬੱਬਰ ਸ਼ੇਰ ਹੈ, ਆਖਰੀ ਸ਼ੇਰ। ਅੱਲਾ ਤੁਹਾਨੂੰ ਮਿੱਠੇ ਮਦਰੀ ਦਾ ਦੀਦਾਰ ਕਰਾ ਬਈ, ਲਫਜ਼ ਦੀਦਾਰ ਤੇ ਤਵਜੋ ਕਰਾ, ਸ਼ੇਰ ਪੜਦਾ ਪਿਆ ਸੁਣਾ ਬਈ ਕੋਈ ਦਿਲਾਂ ਨੂੰ ਚੈਨ ਮਿਲੇ। ਹੁਣ ਮੇਰੇ ਕਿਨੂੰ ਹਨ ਬਜ਼ੁਰਗ ਜ਼ਾਕਰਾਂ ਦੇ ਚਾਰ ਕਸੀਦੇ, ਕਿੰਨੇ? ਚਾਰ। ਲੇਕਿਨ ਮੈਂ ਪਹਿਲੇ ਗੱਲ ਦੱਸੀ ਜਾਵਾਂ, ਉਹ ਮੈਨੂੰ ਚਾਰ ਦੇ ਚਾਰ ਪੂਰੇ ਨਹੀਂ ਆਉਂਦੇ, ਇਵੇਂ ਹੈਡਿੰਗ ਆਉਂਦੀ ਹੈ। ਜੇ ਇਜਾਜ਼ਤ ਹੋਵੇ ਤਾਂ ਮੈਂ ਬਜ਼ੁਰਗ ਜ਼ਾਕਰਾਂ ਦੀ ਥੋੜ੍ਹੀ ਥੋੜ੍ਹੀ ਖੁਸ਼ਬੂ, ਬਜ਼ੁਰਗਾਂ ਨਾਲ ਅਸੀਂ ਨਹੀਂ ਰਲ ਸਕਦੇ, ਬਜ਼ੁਰਗਾਂ ਦੀ ਜੁੱਤੀ ਛੰਡੋ ਨਾ, ਆਹ ਤੁਹਾਨੂੰ ਜਿਹੜੀ ਧੂੜ ਨਿਕਲਦੀ ਹੈ ਉਹ ਜੱਗ ਵਰਗੇ ਹਜ਼ਾਰਾਂ ਜ਼ਾਕਰ ਪੈਦਾ ਹੁੰਦੇ ਨੇ। ਹਾਂ, ਅਸੀਂ ਬਜ਼ੁਰਗਾਂ ਵਰਗੇ ਨਹੀਂ, ਉਹ ਕਮਾਲ ਜ਼ਾਕਰ, ਮੋਹਰ ਜਾਫਤਾ ਜ਼ਾਕਰ, ਕਮਾਲ ਦੇ ਜ਼ਾਕਰ ਹਨ, ਪਰ ਮੇਰੇ ਕੋਲ ਕਸੀਦੇ ਮੌਜੂਦ ਨੇ ਸਾਰਿਆਂ ਦੇ। ਬਾਬਾ ਜ਼ਿੰਦਾਬਾਦ, ਬਾਬਾ ਆਉਂਦਾ ਹੈ ਵੀ ਤੁਸੀਂ ਕਸੀਦਾ ਸੁਣੋ ਜਿਤਨਾ ਜਿਤਨਾ ਤੁਹਾਨੂੰ ਆਉਂਦਾ ਹੈ। ਪਹਿਲਾ ਪਹਿਲਾ ਜ਼ਾਕਰ ਬਾਬਾ ਖਾਤਮ ਹੁਸੈਨ ਸ਼ਾਹ ਸਾਹਿਬ ਚੱਕ 38, ਉਹ ਪਰਦਰਾਂ ਨੇ ਜਾਵੀਂ ਨਾ ਰੁਕ ਜਾਵੀਂ ਸੂਰਜ ਗੱਲ ਮਲੰਗ ਦੇ ਛੋੜਦਾ ਜਾ ਜਾਵੀਂ ਨਾ ਰੁਕ ਜਾਵੀਂ ਸੂਰਜ ਗੱਲ ਮਲੰਗ ਦੇ ਛੋੜਦਾ ਜਾ
ਕਿਹੜਾ ਜਾ ਕੇ ਰਹੀ 38 ਵਾਲਾ ਕਿਹੜਾ? ਮੈਂ ਡੇਰੇ ਪੜਦਾ ਪਿਆ ਤਾਂ ਮੈਂ ਪੜ੍ਹ ਕੇ ਪੁੱਛਿਆ ਮੈਂ ਕਿਹੜਾ ਜਾ ਕੇ ਰਹੀ? ਉਹਨਾਂ ਕਿ ਬਾਬਾ ਖਾਦਮ ਹੁਸੈਨ ਸ਼ਾਹ ਸਾਹਿਬ ਚੱਕ ਨੰਬਰ 2 ਘਰ 40 ਵਾਲਾ। ਅੱਲਾ ਦੀ ਕਸਮ ਹੀ ਵਿਆਹ ਖਾ, ਉਹ ਵੀ ਠੀਕ ਹੈ ਠੀਕ ਹੈ। ਇੱਕ ਹੋਰ ਜਾ ਕੇ ਰਹੀ, ਮਰਹੂਮ ਆਸ਼ਿਕ ਵੀ ਹੈ, ਮਰਹੂਮ ਆਸ਼ਿਕ ਵੀ ਹੈ। ਉਹ ਪਰਦਰਨ ਪੜਦਾ ਕਸੀਦਾ ਹੱਕ ਦੇ ਵਲੀ ਦਾ, ਪੜਦਾ ਕਸੀਦਾ ਹੱਕ ਦੇ ਵਲੀ ਦਾ, ਪੜਦਾ ਕਸੀਦਾ ਹੱਕ ਦੇ ਵਲੀ ਕਿਹੜਾ ਜਾ ਕੇ ਰਹੀ? ਮਰਹੂਮ ਵੀ ਹੈ। ਇੱਕ ਹੋਰ ਜਾ ਕੇ ਰਹੀ, ਬਾਬਾ ਭੱਟੀ। ਉਹ ਪਰਦੇ ਰਾਨ ਮੇਰੇ ਮੌਲਾ ਅਲੀ ਦਾ, ਹੇ ਮਹਤਾਜ ਜ਼ਮਾਨਾ, ਤ੍ਰੈ ਜ਼ਾਕਰ ਹੋ ਗਏ। ਚੌਥਾ ਜ਼ਾਕਰ ਮਸ਼ਹੂਰ ਤਾਂ ਅਸਾਂ ਬਜ਼ੁਰਗਾਂ ਲਾ ਕੀਤੀ ਵਧੇ, ਮਗਰ ਇਹ ਕਸੀਦਾ ਮੇਰਾ ਆਪਣਾ ਲਿਖਾ ਹੋਇਆ, ਕਿਉਂਕਿ ਉਹਦੀ ਖੁਸ਼ਬੂ ਜੇ ਨਹੀਂ ਉਹ ਬਜ਼ੁਰਗਾਂ ਲਈ ਹੈ। ਇਹ ਕਸੀਦੇ 'ਤੇ ਥੋੜ੍ਹਾ ਜਿਹਾ ਹਾਂ ਨਿਕਲਦਾ, ਖੈਰ ਹਾਂ ਨਿਕਲਦਾ ਤਾਂ ਨਾ ਨਿਕਲਦਾ, ਕੀ ਖਿਆਲ ਹੈ? ਥੋੜ੍ਹਾ ਜਿਹਾ ਕਸੀਦਾ ਇਹ ਇੱਥੇ ਕਰਕੇ ਪੜ੍ਹਾਂ, ਇੱਕ ਸਬਾਤ ਸਲਵਾਤ ਪੜ੍ਹਾਂ, ਬੜੀ ਮੱਠੀ ਸਲਵਾਤ ਯਾਰ। ਇੱਕ ਹੋਰ ਸਲਵਾਤ ਪੜ੍ਹੋ ਯਾਰ, ਇੱਥੇ ਪੜ੍ਹੋ ਹਲਾ।
ਚਕਰਿਆ ਵੱਡਾ ਨਾਰਾ ਮਾਰਿਆ ਨਾਰਾ ਹੈਦਰੀ ਕਸੀਦੇ ਵੱਡਾ ਮਜਮੇ ਵੱਡਾ ਦਾਦੀ ਵੱਡੀ ਮੈਂ ਸੋਹਣਾ ਕਸੀਦਾ ਪਰਦਾ ਪੀਆ ਸਰ ਚੌੜੀ ਖਾ ਮੇਰੇ ਪਾਸੇ ਹੇ ਹਰ ਇੱਕ ਜ਼ਮਾਨਾ ਅਲਹਮਦੁਲਿਲਾਹ ਰੱਬਿਲ ਆਲਮੀਨ ਬਹੁ ਸੋਹਣਾ ਪੁੱਤਰ ਹੀ ਹੁਸੈਨ ਦਾ ਅਲੀ ਅਕਬਰ ਤੇਰੇ ਪੁੱਤਰ ਨੂੰ ਕੰਡਾ ਲੱਗ ਜਾਵੇ ਤੇਰੇ ਕੋਲ ਬਰਦਾਸ਼ਤ ਨਹੀਂ ਆਉਂਦਾ ਕਿਬਲਾ ਜਾਫਰੋ ਜ਼ਮਾਨ ਲਿਖਦੇ ਨੂੰ ਉਹਨੂੰ ਸਾਂਗ ਲੱਗੀ ਹੈ ਜਿਹਨੂੰ ਮਿੱਟੀ ਕਦੀ ਨਹੀਂ ਲੱਗੀ ਹਰ ਮਜਲਿਸ ਦੇ ਵਿੱਚ ਅਲੀ ਅਕਬਰ ਪੜ੍ਹਨਾ ਮੰਨਾ ਹੈ ਮੱਥਾ ਕੋ ਮੋਮਿਨ ਹਾਏ ਨਾ ਕਰੇ ਜਿਹੜੀ ਸ਼ਾਮ ਵਿੱਚ ਆਉਂਦੀ ਹੈ ਮਾਸੂਮਾਂ ਦੇ ਪਾਸੇ ਵੇਖ ਕੇ ਆਦੀ ਆਹ ਟੁਰ ਚੱਲੀਏ ਕਿਉਂ ਫੁੱਫੀ ਅੰਮਾ ਇਹ ਮੇਰੇ ਅਕਬਰ ਨੂੰ ਨਹੀਂ ਰੋਂਦੇ ਇਹਨਾਂ ਨੂੰ ਕਿਹੜਾ ਪਤਾ ਮੈਂ ਕਿਹੜਾ ਔਖਾ ਪਾ ਲਿਆ ਮੇਰੇ ਇੱਕ ਦੋਸਤ ਹੈ ਦਰੀਆ ਖਾਨ ਦਾ ਬੱਖਰ ਤੋਂ ਅੱਗੇ ਦਰੀਆ ਖਾਨ ਹਾਏ ਮੈਂ ਕਹਿੰਦਾ ਨਾ ਹੀ ਦਵਾਸ ਪਾਕਿਸਤਾਨ ਦਾ ਜ਼ਾਕਿਰ ਹੈ ਯਾਰ ਇਹ ਮੇਰੀਆਂ ਚਾਰ ਸਤਰਾਂ ਤਾਂ ਅਲੀ ਅਕਬਰ ਦੀਆਂ ਸੁਣਾ ਮੈਂ ਕਿਹੜੀਆਂ ਉਸ ਕਿ ਅਕਬਰ ਕੈਸੇ ਪੀਛੇ ਰਹਿਤੇ ਦੀਨ ਜਵਾਨੀ ਮੰਗ ਰਿਹਾ ਥਾ ਅੱਜ ਰੂਹ ਹੈ ਮੈਂ ਅਲੀ ਅਕਬਰ ਪੜ੍ਹਨ ਤੇ ਮੇਰਾ ਅਕਬਰ ਕੈਸੇ ਪੀਛੇ ਰਹਿਤੇ ਦੀਨ ਹਾਏ ਦੀਨ ਜਵਾਨੀ ਮੰਗ ਰਿਹਾ ਥਾ ਉਹਨਾਂ ਲਿਖਿਆ ਕਰਬਲ ਮੇ ਥੀ ਇਤਨੀ ਗਰਮੀ ਸੂਰਜ ਪਾਣੀ ਮੰਗ ਰਿਹਾ ਇਹ ਜਿਹੜਾ ਅਲੀ ਅਕਬਰ ਦਾ ਮਸਾਹਿਬ ਹੈ ਨਾ ਜਵਾਨਾਂ ਦੇ ਵੰਡੇ ਇੱਕ ਤਾਂ ਬਾਹਰ ਖੋਲੋ ਝੋਲੀ ਫੈਲਾਓ ਅਤੇ ਜਵਾਨਾਂ ਦੀ ਜ਼ਿੰਦਗੀ ਦਰਾਜ਼ ਹੋਵੇ ਇੱਕ ਮਾਸੂਮ ਦਾ ਫਰਮਾਨ ਹੈ ਫਰਮਾਨ ਨਾ ਹੋਵੇ ਨਾਜ਼ਮ ਮੈਂਬਰ ਜੀ ਮੈਂ ਤੇਰਾ ਮੁਜਰਮ ਹਾਂ ਮਾਸੂਮ ਦਾ ਫਰਮਾਨ ਹੈ ਬੇਸਾਕੂ ਇਵੇਂ ਰੋਵੋ ਸਾਨੂੰ ਇੰਜੇ ਰੋਵੋ ਜਿਵੇਂ ਜ਼ਈਫਾ ਮਾਂ ਜਵਾਨ ਪੁੱਤਰ ਨੂੰ ਰੋਂਦੀ ਹੈ ਮੈਂ ਤੁਹਾਰੇ ਕਿਨੂੰ ਪੁੱਛਦਾ ਪੰਜ ਮੂਮੈਂਟ ਜਿਹੜੇ ਮੈਂ ਦੇ ਸੁਣ ਭਾਈ ਤੁਹਾਰੇ ਕਿਨੂੰ ਪੁੱਛਦਾ ਕਿਆ ਜਵਾਨ ਜੋ ਮਰ ਜਾਵੇ ਸਿਰਫ ਮਾਂ ਰੋਂਦੀ ਹੈ ਭੈਣਾਂ ਨਹੀਂ ਰੋਂਦੀਆਂ ਰੋਂਦੀਆਂ ਨੇ ਵਿਰਾਹ ਨਹੀਂ ਰੋਂਦੇ ਰੋਂਦੇ ਨੇ ਵਾਤੇ ਕਿਉਂ ਫਰਮਾਨ ਹੈ
ਕਿ ਇਵੇਂ ਰੋਵੋ ਜਿਵੇਂ ਜ਼ਈਫਾ ਮਾਂ ਰੋਂਦੀ ਹੈ। ਬਿਲਕੁਲ ਸੱਚਾ ਫਰਮਾਨ ਹੈ। ਪਤਾ ਵੱਜਾ ਕਿਹੜੀ ਹੈ? ਵਿੱਚ ਵੱਜਾ ਹੈ। ਮਿੰਬਰ ਦੇ ਕਸਮ ਆ, ਹਰ ਕੋਈ ਰੋ ਰੋ ਕੇ ਚੁੱਪ ਕਰ ਜਾਂਦਾ ਹੈ। ਕੋਈ ਮਹੀਨਾ ਰੋਂਦਾ ਹੈ, ਕੋਈ ਸਾਲ। ਇਕੱਲੀ ਮਾਂ ਹੈ ਜਿਹੜੀ ਸਾਰੀ ਜ਼ਿੰਦਗੀ ਜਵਾਨ ਨੂੰ ਰੋਂਦੀ ਹੈ। ਤੁਸੀਂ ਆਪਣੀ ਜ਼ਿੰਦਗੀ ਦੇ ਵਿੱਚ ਕਦੀ ਕਿਸੇ ਜਵਾਨ ਦਾ ਜਨਾਜ਼ਾ ਉੱਠਦਾ ਵੇਖਿਆ? ਵੇਖੇ ਲਾਲਾ ਹੈ ਤਾਰਕ ਬਾਈ, ਜਿਵੇਂ ਜਵਾਨ ਦਾ ਜਨਾਜ਼ਾ ਉੱਠੇ ਅਤੇ ਬੁੱਢੜੀ ਮਾਂ ਰੋਵੇ। ਕਦੀ ਬੁੱਢੜੀ ਮਾਂ ਦਾ ਵਹਿਣ ਸੁਣਿਆ ਤੁਸੀਂ? ਮੈਂ ਸੁਣਿਆ। ਪਤਾ ਕਿਵੇਂ ਰੋਂਦੀ ਹੈ? ਰੋ ਕੇ ਦੇ ਵੇ ਮੇਰਾ ਮਾਸ ਲਾਂਦਾ ਬਚੜਾ ਵੇ, ਇੱਕ ਮਿਹਰਬਾਨੀ ਕਰੋ, ਇਹਨੂੰ ਅੱਜ ਮੈਂਬਰ ਨਾ ਸਮਝੋ, ਇਹਨੂੰ ਸਮਝੋ ਗਰੀਬ ਹੁਸੈਨ ਦੇ ਜਨਾਜ਼ੇ ਦੀ ਛਬੀ ਜਾਂ ਹੁਸੈਨ ਦੇ ਅਲੀ ਅਕਬਰ ਦੀ ਛਬੀ। ਇੱਕ ਦਫ਼ਾ ਆਪਣੀ ਹੈ ਜਨਾਜ਼ੇ ਤੱਕ ਪਹੁੰਚਾਓ ਤਾਂ ਅੱਜ ਤੁਹਾਨੂੰ ਦੁੱਖਾਂ ਜਿਹਾ ਇੱਕ ਵੈਨ ਸੁਣਾਵਾਂ ਚਾ। ਹਾਂ ਭਾਵੇਂ ਸਾਬਰਾਂ ਦਾ ਸੁਲਤਾਨ ਵਧਾ ਦੇ ਵਿੱਚ ਮੈਦਾਨ, ਭਾਵੇਂ ਸਾਬਰਾਂ ਦਾ ਸੁਲਤਾਨ ਵਧਾ ਦੇ ਵਿੱਚ ਮੈਦਾਨ, ਕਿਵੇਂ ਲਾਸ਼ ਅਕਬਰ ਦੀ ਜੈਸਾ, ਕਿਵੇਂ ਲਾਸ਼ ਅਕਬਰ ਦੀ ਜੈਸਾ, ਮੈਂ ਬੁੱਢੜਾ ਪੁੱਤਰ ਜਵਾਨ ਭਾਵੇਂ ਸਾਬਰਾਂ ਦਾ ਸੁਲਤਾਨ। ਰੋਵਾਂ ਇਹ ਤਾਂ ਕਰਬਲਾ ਬਣ ਗਈ ਏ। ਕਰੋ ਮੇਰੇ ਨਾਲ ਵਾਦਾ, ਮੈਂ ਤੇਰਾ ਨੌਕਰਾਂ ਭਾਵੇਂ ਸਾਬਰਾਂ ਦਾ ਸੁਲਤਾਨ ਵਧਾ ਦੇ ਵਿੱਚ ਮੈਦਾਨ, ਭਾਵੇਂ ਸਾਬਰਾਂ ਦਾ ਸੁਲਤਾਨ ਵਧਾ ਦੇ ਵਿੱਚ ਮੈਦਾਨ, ਭਾਵੇਂ ਸਾਬਰਾਂ ਦਾ ਸੁਲਤਾਨ ਵਧਾ ਦੇ ਵਿੱਚ ਮੈਦਾਨ, ਰੋਮਾਂਡੇ। ਅੱਲਾ ਦਾ ਨਾਂ ਮੈਨੂੰ ਰੋਕ ਨਹੀਂ, ਮੈਂ ਤੇਰਾ ਨੌਕਰਾਂ ਜੀ ਬਿਸਮਿਲ੍ਲਾ ਕਰਾਂ, ਅੱਜ ਮੇਰੇ ਨਾਲ ਵਾਅਦਾ ਕਰੋ, ਵਾਅਦਾ ਕਰੋ, ਜਨਾ ਪੁੱਤਰ ਦੀ ਸ਼ਾਦੀ ਕੀਤੀ ਗਰ ਤੇ ਗਾਣੇ ਸਿਰੇ ਦਾ ਟੈਮ ਥੀਵੇ, ਕਿਸੇ ਛੋਟੇ ਜਾਂ ਕਿਸੇ ਵੱਡੇ ਜਾਕੇ ਨੂੰ ਦਾਵਤ ਕੀਤੀ ਗਰ, ਵੱਡਾ ਜਾਕੇ ਟੈਮ ਨਾ ਦੇਵੇ ਤਾਂ ਕਹਿ ਛੋਟੇ ਜਾਕਰ ਨੂੰ ਆਗਾ ਕਰ, ਮੇਰੇ ਕਿਨੂੰ ਮੂੰਹ ਮੰਗੀ ਨਿਆਜ਼ ਲੈ ਮੈਂ ਪੁੱਤਰ ਪੀਆ ਪਰਨੇ ਨਾ, ਮੈਨੂੰ ਅਲੀ ਅਕਬਰ ਸੁਣਵਾ। ਉਹ ਅਲੀ ਅਕਬਰ ਦੀ ਸ਼ਹਾਦਤ ਪਰਸੀ ਤੂੰ ਗਾਣਾ ਬੱਧੇ, ਉਹ ਅਲੀ ਅਕਬਰ ਦੀ ਸ਼ਹਾਦਤ ਪਰਸੀ ਤੂੰ ਸੇਰਾ ਪਾਵੇ, ਮੈਂ ਹੁਸੈਨ ਦਾ ਕਰਾਂ ਹੱਥ ਬੱਧੀ ਖੜਾਂ ਤੇਰੀ ਮਿਹਨਤ ਕਰੇ ਦਾ ਪੀਆਂ, ਜਿਹੜੇ ਵੇਲੇ ਪੁੱਤਰ ਨੂੰ ਸੇਰਾ ਪਾ ਗਿੰਨੇ ਆਪਣਾ ਮੂੰਹ ਮਦੀਨੇ ਵਾਲੇ ਪਾਸੇ ਕਰਕੇ ਆ ਕੇ ਸੁਗਰਾ ਤੇਰਾ ਆਪਣਾ ਮੁਕੱਦਰ, ਮੈਂ ਕੋ ਰੋਗ ਨਹੀਂ ਤੇਰਾ ਨੌਕਰਾਂ ਹਾਵੀ ਰੋਤ ਅਕਬਰ ਦੀ, ਓਏ ਸ਼ਾਦੀ ਦੀ ਪਿਓ ਵੇਖਿਆ ਨਹੀਂ ਪਰਨਾ ਕੇ ਵਦਾ ਵਿੱਚ ਮਕਤਲ ਦੇ ਰੋਂਦਾ, ਬਹੁ ਸੋਹਣਾ ਪੁੱਤਰ ਕੁਆ ਕੇ ਅੱਲਾ ਦਨਾ ਮੈਂ ਕੋ ਰੋਕ ਨਹੀਂ ਕੋਈ ਬੰਦਾ ਮਰਵੇ ਸੀ, ਅੱਜ ਔਖ ਜੀ ਰਿਵਾਇਤ ਬਣਨਾ ਚਾਹਨਾ ਮੈਦਾਨ ਕਰਬਲਾ ਏ ਕੱਲਾ ਗਰੀਬੇ ਪੁੱਤਰ ਲਈ ਅਕਬਰ ਦੇ ਕਾਤਲਾਂ ਦੀਆਂ ਮਿੰਨਤਾਂ ਵਧਾ ਕਰੇ ਦੇ, ਰੋਂਦਾ ਵਧੇ ਤੇ ਰੋ ਰੋ ਕੇ ਵਧਾ ਦੇ ਕੋਈ ਮਿੰਨਤ ਗਰੀਬ ਤੇ ਲਾਵੇ, ਜਿਹੜਾ ਅਕਬਰ ਪੁੱਤਰ ਮਿਲਾਵੇ ਕੋਈ ਮਿੰਨਤ ਗਰੀਬ ਤੇ ਲਾਵੇ, ਜਿਹੜਾ ਪਿਓ ਕੋ ਪੁੱਤਰ ਮਿਲਾਵੇ, ਜਿਹੜਾ ਅਕਬਰ
ਅਕਬਰ ਨਜ਼ਰ ਨਹੀਂ ਆਂਦਾ, ਮੇਰਾ ਹੋਈ ਗਿਆ ਬਹੁ ਨੁਕਸਾਨ, ਮੈਂ ਕੋ ਅਕਬਰ। ਹਾਏ ਹਾਏ, ਹੌਸਲਾ ਕਰੀ ਲਾਲਾ, ਹੌਸਲਾ ਕਰੀ, ਮੈਂ ਕੋ ਕਿੱਥਾਂ ਖੇਨਾਇਓ ਯਾਰ, ਕਿੱਥਾਂ ਖੇਨਾਇਓ, ਤਾਂ ਕਰਬਲਾ ਬਣੀ ਹੋਈ ਏ, ਮੈਂ ਕੋ ਅਕਬਰ ਨਜ਼ਰ ਨਹੀਂ ਆਂਦਾ, ਮੇਰਾ ਥੀ ਗਿਆ ਬਹੁ ਨੁਕਸਾਨ, ਮੈਂ ਕੋ ਅਕਬਰ ਨਜ਼ਰ ਨਹੀਂ ਆਂਦਾ। ਹਾਏ, ਜੇਰੀ ਕਸਮ ਚਵਾਵੇਂ, ਜੇਰੀ ਕਸਮ ਚਵਾਵੇਂ, ਜਿੱਥਾਂ ਆਖੇ ਮੈਂ ਤੇ ਕੋ ਹੱਥ ਰੱਖ ਦੇਣਾ, ਇਹ ਮਿੰਬਰ ਤੇ ਹੱਥ ਏ, ਇਹ ਵੈਨ ਤੇ ਮੇਰਾ ਹੱਥ ਏ, ਜੇਰੀ ਕਸਮ ਚਵਾਵੇਂ, ਹੋਰ ਹੀ ਚਵਾਵੇਂ, ਤਾਂ ਮੈਂ ਤੈਨੂੰ ਚਾ ਦੇਣਾ। ਗਰੀਬ ਹੁਸੈਨ, ਅਲੀ ਅਕਬਰ ਦੀ ਲਾਸ਼ ਤੇ ਟੁਰ ਕੇ ਨਹੀਂ ਆਇਆ, ਤੁਸਾਂ ਬੈਠੇ ਨਹੀਂ ਜਾਂਦੀ ਹੈ ਨਾ ਨਿਕਲੇ, ਮੈਂ ਕਿ ਟੁਰ ਕੇ ਨਹੀਂ ਆਇਆ, ਕਿਵੇਂ ਆਇਆ, ਲਾਸ਼ ਪਿਸਰ ਤੇ ਉਹ ਪਿਉ ਆਇਆ, ਇਵੇਂ ਨਿਕਾਬਾਲ ਟੁਰਦਾ ਮਿੱਟੀਆਂ ਤੇ ਜੀਵੇ। ਇਹ ਤਾਂ ਕਰਬਲਾ ਬਣ ਗਈ ਏ, ਓ ਅੱਲਾ ਮਾਨੇ ਲਾਸ਼ ਪਿਸਰ ਤੇ ਉਹ ਪਿਉ ਆਇਆ, ਇਵੇਂ ਨਿਕਾਬਾਲ ਟੁਰਦਾ ਮਿੱਟੀਆਂ ਤੇ। ਹੌਸਲੇ ਨਾਲ ਗਰੀਬ ਹੁਸੈਨ ਅਲੀ ਅਕਬਰ ਦੇ ਸਿਰਾਂ ਤੋਂ ਆਇਆ, ਅਕਬਰ ਦੀ ਨਿਗਾਹ ਪਈਏ, ਅਲ ਬਾਬਾ ਬਾਬਾ, ਉਹ ਮੇਰਾ ਕਹਿਣ ਕੋ ਕੁਝ ਨਾ ਖਾਣਾ ਦਾ ਬਾਬਾ ਜ਼ੀਨ, ਤੂੰ ਮੈਂ ਜਣਾ ਤੁਹਾਡੇ ਚਿਹਰੇ ਤੇ ਧੂੜ ਕਿਉਂ, ਸਯਦਾ ਦੇ ਅਕਬਰ ਤੂੰ ਸੱਚਾ ਦੇ, ਤੂੰ ਇੱਕ ਦਫਾ ਜਣਾ ਆਦੇ ਅਕਬਰ ਮੇਡੋ ਦੇ ਖਬਾਉ, ਆਓ ਖਾ ਆਇਆ ਮਾਦਮ ਤੇਰੀ ਲਾਜ ਤੇ, ਮੇਰਾ ਅਕਬਰ ਪੁੱਤਰ ਜਵਾਨ, ਉਹ ਮੇਰੇ ਨਾਲ ਆਲਾ ਕੁਝ ਨਹੀਂ ਦਿਸਦਾ। ਹੌਸਲਾ ਮੇਰਾ ਜਵਾਨ ਬਿਰਾ, ਹੌਸਲਾ ਗਰੀਬ ਹੁਸੈਨ ਅਲੀ ਅਕਬਰ ਦੇ ਸਿਰਾਂ ਤੋਂ ਆਇਆ, ਜਿਹੜਾ ਬੰਦਾ ਤੇ ਮੈਂ ਸ਼ੀਆ ਮਜਲਸਾਂ ਚ ਵਹਿਣਾ ਤੇ ਰੋਣ ਨਹੀਂ ਆਉਂਦਾ, ਅਕਬਰ ਦੇ ਸਿਰਾਂ ਤੋਂ ਆਇਆ, ਸਰ ਚਾ ਕੇ ਝੋਲੀ ਪਾਤੀ, ਬੇਟਾ ਵਹਿਣ ਕਰਕੇ ਆਦਾ, ਬੇਟਾ ਬੇਟਾ ਪੁੱਤਰ ਦੀ ਆੜ ਸਿਰਾਂ ਦੀ, ਤੁਮੇ ਬਚੜੇ ਦੀ ਮਸਲਾ ਦੀ, ਬੇਟਾ ਪੁੱਤਰ ਦੀ ਆੜ ਸਿਰਾਂ ਦੇ, ਤੁਮੇ ਬਚੜੇ ਦੀ ਮਸਲਾ ਦੀ, ਅੱਕ ਜਲ ਤਸਮੀ ਸਾਹ ਜਿੰਦਾ ਗਿਣ ਕੇ ਬਣੇ, ਤੇਰੇ ਫੁੱਫੀਆਂ ਦਾ ਫਰਮਾਨ, ਤੇ ਕੋ ਜਿੰਦਾ ਗਿਣ ਕੇ ਬਣੇ, ਤੇਰੇ ਫੁੱਫੀਆਂ ਰੋਲੇ ਰੋਲੇ, ਹਾਏ ਹੌਸਲੇ ਨਾਲ ਮੈਂ ਬਿਸਮਿਲਾ ਕਰਾਂ, ਮੇਰੀ ਮਜਾਲ ਏ, ਮੈਂ ਲੱਖ ਦਫਾ ਦਰਸਾਂ, ਖਿਆਮਤ ਦਾ ਵੇਲਾ ਆਈ, ਆਸਮਾਨ ਕੰਬੇ, ਜ਼ਮੀਨ ਕੰਬੀਏ, ਆਸਮਾਨ ਰੁਨੇ ਤੇ ਜ਼ਮੀਨ ਰੁਨੀਏ, ਆਸਮਾਨ ਰੋਵੇ, ਹੁਸੈਨ ਰੋਵੇ, ਤੂੰ ਅਲੀ ਅਕਬਰ ਕੋ ਕਿਵੇਂ ਨਾ ਰੋਵੇਂ, ਅਲੀ ਅਕਬਰ ਦੇ ਸਿਰਾਂ ਦੁਆ, ਅਲੀ ਅਕਬਰ ਪਿਓ ਦੇ ਪਾਸੇ ਵੇਖ ਇੱਕ ਗੱਲ ਕੀਤੀ ਏ, ਮੇਰਾ ਪੂਰਾ ਮਜ਼ਮੂਨ ਭੁੱਲ ਵਣੇ, ਇਹੀ ਇੱਕ ਗੱਲ ਨਾ ਬੁਣਾ ਵੇਖ ਕਿਆ ਦੇ ਬਾਬਾ, ਮੈਂ ਕੋਈ ਇੱਕ ਗੱਲ ਦਾ ਜਵਾਬ ਦੇ ਪੁੱਛ ਲਈ ਅਕਬਰ, ਅਦੇ ਬਾਬਾ ਮੈਂ ਕੋ ਦੱਸਾਂ ਤਾਂ ਸਹੀ, ਮੈਂ ਹੁਣ ਮਰ ਵੈਸਾਂ। ਅੱਲਾਮਾਨ ਬਾਬਾ, ਮੈਂ ਹੁਣ ਮਰ ਵੈਸਾਂ, ਸਯਦਾ ਤੇ ਹੁਣ ਤੂੰ ਹੀ ਨਾ ਮਰਜ਼ੇ, ਹੁਣ ਮੈਂ ਤੇਰਾ ਬੁੱਢਾ ਬਾਬਾ ਹੀ ਮਰ ਵੈਸਾਂ, ਰੋ ਕੇ ਦੇ ਅਕਬਰ ਦੋ ਦਰਦ ਤੇਰੇ ਬਾਬੇ ਕੋ ਕਬਰ ਚ ਰੋਏ ਸਨ, ਬਾਬਾ ਕਿਹੜਾ ਦਰਦ, ਪਹਿਲਾ ਦਰਦ, ਪਹਿਲਾ ਦਰਦ ਅਕਬਰ ਤੇਰੇ ਪੁੱਤਰ ਹੋਵੇ ਨਾ, ਮੈਂ ਜਾ ਕੇ ਖਿਡਾਵਾਂ, ਰੋ ਕੇ ਦੇ ਅਕਬਰ ਮੈਂ ਕੋ ਦੂਜਾ ਦਰਦ ਕਬਰ ਚ ਰੋਏ ਸੀ, ਬਾਬਾ ਕਿਹੜਾ ਦਰਦ, ਰੋ ਕੇ ਦੇ ਦੂਜਾ ਇਹੋ ਦਰਦ ਤੇਰਾ ਅਕਬਰ, ਸਭ ਮੇਰੇ ਜਿਦਾ ਤਕਦੀਰ
ਪਾਣੀ ਨਹੀਂ ਪਿਲਵਾਇਆ। ਰੋਮਨ ਰੋਮਨ ਹੱਥ ਉੱਚੇ ਕਰੋ, ਮੈਂ ਦੁਆ ਮੰਗਾ, ਹੱਥ ਉੱਚੇ ਕਰੋ ਨਾ ਜ਼ਮੀਨ ਮਰ ਜੀ, ਹੱਥ ਉੱਚੇ ਕਰਾਏ ਚ ਸਾਰਾ ਮਜਮਾ ਹੱਥ ਉੱਚੇ ਕਰਾਏ, ਦੁਆ ਮੰਗੀ ਕਰੋ। ਸ਼ਲਕ ਜ਼ਈਫ ਪਿਓ ਦਾ ਜਵਾਨ ਨਾ ਮਰੇ, ਦੁਆ ਮੰਗੀ ਕਰੋ। ਜੇ ਜਵਾਨ ਮਰਦਾ ਪਿਓ ਮਰਦੇ ਲੈ, ਬੁੱਢੜੇ ਪਿਓ ਤੂੰ ਕੋਈ ਸ਼ੈ ਨਾ ਮੰਗੇ। ਹੁਸੈਨ ਦਾ ਦੁੱਖਾ ਪੁੱਤਰ ਈ ਤਕਲੀਫ ਵਾਲਾ ਪੁੱਤਰੇ, ਰੋ ਕਿਆ ਦੇ ਬਾਬਾ ਮੈਂ ਕੋਈ ਸ਼ੈ ਮੰਗਾ, ਮੈਨੂੰ ਖਾਲੀ ਲੋੜੇ। ਰੋ ਕਿਆ ਦੇ ਬਾਬਾ ਮੇਰੀ ਭੈਣ ਧੁੱਪ ਤੇ ਸੁੱਤੀ ਪਈ ਏ, ਆਦੀ ਪਈ ਏ ਦਾ ਸੱਤਵੀਂ ਦਾ ਵਾਦਾ ਕੀਤਾ ਵੀ ਡਾਵੀ ਢਲ ਗਈ ਏ। ਅਕਬਰ ਸ਼ਾਦੀ ਕੋਈ ਨੀ ਵੀ ਕੀਤੀ, ਸ਼ਾਦੀ ਦਾ ਨਾਮ ਹੈ ਮੈਂ ਬਿਸਮਿਲਾ ਕਰਾਂ। ਅੱਲਾ ਦੇ ਨਾਂ ਤੇ ਨਾਰਾਜ਼ ਨਹੀਂ ਹੋਣਾ। ਮੈਂ ਕਾਫੀ ਦੇਰ ਹੋ ਗਈ ਏ ਪੜ੍ਹਦਿਆਂ, ਮੈਂ ਤੁਹਾਡੇ ਕੋਲ ਪੁੱਛਦਾ, ਮੈਂ ਜਿਤਨਾ ਪੜ੍ਹਿਆ ਮੈਂ ਤੁਹਾਡੇ ਕੋਲ ਕੋਈ ਮਿੰਨਤ ਕੀਤੀ ਏ? ਮਿੰਨਤ ਕੀਤੀ ਏ? ਨਹੀਂ ਕੀਤੀ ਨਾ। ਹੁਣ ਮਿੰਨਤ ਕਰੇ ਨਾ, ਤੁਹਾਡੇ ਵਿੱਚ ਕੋਈ ਐਸਾ ਸ਼ੀਆ ਹੈ ਜਿਹੜਾ ਅਲੀ ਅਕਬਰ ਦੇ ਨਾਂ ਦੀ ਮੈਨੂੰ ਹਾਇ ਦੇਵੇ? ਵਾਹ ਵਾਹ, ਹੈ ਨਹੀਂ ਵੇ ਦਿੰਦੇ? ਅਕਬਰ ਦੇ ਨਾਂ ਦੀ ਹੈ, ਹੁਸੈਨ ਦੇ, ਯੂਸਫ ਦੇ ਨਾਂ ਦੀ ਹੈ। ਕਿਹੜਾ ਕਿਹੜਾ ਹੈ ਡੇ ਸੀ? ਹੱਥ ਨਿੱਕਾ ਜਿਹਾ ਚਾਹੋ, ਹੱਥ ਨਿੱਕਾ ਜਿਹਾ ਚਾਹੋ, ਜਿਹੜਾ ਹੈ ਦੇਵੇ ਹੱਥ ਚਾਵੇ। ਜੇ ਤੂੰ ਮੈਂ ਕੋ ਆਏ ਵੱਡੀ ਦੇਵੇ ਤੇ ਮੈਂ ਤਾਂ ਕਵੈਣ ਵੱਡਾ ਸੁਣਾਵਾਂ। ਮੈਨੂੰ ਮਿੰਬਾ ਦੀ ਕਸਮ ਅਲੀ ਅਕਬਰਾਂ ਦੇ ਬਾਬਾ, ਮਿਹਰਬਾਨੀ ਕਰਿਆ ਮੇਰੀ ਬਰਛੀ ਕੱਢ ਮੇਰੀ ਮਾਂ ਨੰਡਕੇ। ਕਿਆਮਤ ਵੇਲਾ ਹੁਸੈਨ ਸਜਦਾ ਨੂੰ ਅਲੀ ਅਕਬਰ ਦੀ ਛਾਤੀ ਤੇ ਰੱਖੇ। ਮਿੰਬਾ ਦੀ ਕਸਮ ਮਾਤਮੀਆ ਹੋਇਆ ਕਿਆ ਏ? ਰੋਵਣ ਦੇ ਯਾਰ, ਕਰਬਲਾ ਬਣ ਗਈ ਏ, ਕਰਬਲਾ ਬਣ ਗਈ ਏ ਯਾਰ। ਨੌਕਰਾਂ ਸੁਣਾ ਬਈ, ਖੈਮਾ ਦੇ ਵਿੱਚ ਘਿਨਾਇਆ, ਰੋਂਦਾ ਬੈਠਾ, ਰੋ ਰੋ ਕੇ ਆਦਾ ਬੈਠਾ, ਹਾਏ ਉਹ ਮੇਰੀ ਗਰੀਬੀ। ਇੱਕ ਬੀਬੀ ਏ ਜਿਹੜੀ ਕੋਲ ਆਈਏ, ਹੱਕਲ ਮਾਰ ਕੇ ਦੇ ਹੁਸੈਨ ਬਤੂਲ ਦਾ ਬਚੜਾ। ਮੈਂ ਤੇਰੇ ਕੋਲ ਪੁੱਛਣਾ ਆ, ਮੈਂ ਕੁੜਾ ਸਾਥ ਸਹੀ ਸਹਾਰਾ ਦਾ ਜਾਇਆ। ਹੱਥ ਕਿਉਂ ਨੱਚੇ ਨਾ, ਕਿਉਂ ਲੁਕੇ ਨਾ, ਹੱਥ
ਬਾਈ ਬੀਬੀ ਏ ਜਰੀ ਰੋ ਰੋ ਕੇ ਵਧੀਆ ਦੇ ਵਨੇ ਕੋਈ ਮਦੀਨੇ ਕੋਈ ਮਦੀਨੇ ਵਧੀਰਾ ਨਾ ਭਾਲੇ ਤਾਂ ਗਾਲਾ ਚਾ ਵਧੀਰਾ ਨਾ ਭਾਲੇ ਤਾਂ ਗਾਲਾ ਮਜਮਾ ਆਖਰੀ ਵਾਣੇ ਇੱਕ ਬਾਈ ਬੀਬੀ ਏ ਜਰੀ ਰੋ ਰੋ ਕੇ ਵਧੀਆ ਦੇ ਅਮਾ ਕਾਲੇ ਕੱਪੜੇ ਯਾ ਹੁਸੈਨ ਯਾ ਹੁਸੈਨ ਮੇਰਾ ਵੀਰ ਮਰ ਗਏ ਮੇਰੇ ਦੁਰਲਾ ਅਲਾ ਲਾਨਤੁਲਾ ਅਲਲ ਕੁਮ ਬੈਠੇ ਰਹਿਣਾ ਬੈਠੇ ਰਹਿਣਾ ਬੈਠੇ ਰਹਿਣਾ ਨਿਸ਼ਚਿਤ ਖਤਮ ਨਹੀਂ।